ਜੇ ਪੰਜ ਚੋਰ ਸਾਡੇ ਚੋਰ ਆ ਤੇ ਗੁਰੂ ਨੇ ਪਾਏ ਕਿਉਂ, ਰੱਬ ਨੇ ਪਾਏ ਕਿਉਂ? ਗੁਰਬਾਣੀ ਇਹਦੇ ਵਿੱਚ ਬਹੁਤ ਖੋਲ ਕੇ ਆਨਸਰ ਦਿੰਦੀ ਹੈ। ਆਪਾਂ ਪਰ ਸ਼ਾਰਟ ਦੇ ਵਿੱਚ ਤੁਸੀਂ ਦੱਸ ਦਿਓ ਜੀ ਕਿ ਗੁਰੂ ਸਾਹਿਬ ਜੀ ਨੇ ਜੇ ਆਪਾਂ ਫੁੱਟਬਾਲ ਖੇਡਣ ਜਾਈਏ ਟੀਮ ਹੀ ਇੱਕੋ ਹੋਵੇ ਤੇ ਕੀ ਹੋਏਗਾ? ਫੁੱਟਬਾਲ ਹੋਏਗਾ ਉੱਥੇ। ਇਹ ਖੇਲ ਆ। ਸੱਚੇ ਪਾਤਸ਼ਾਹ ਨੇ ਕਿਹਾ ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਲ ਹਰ ਪਿਆਰੀ। ਇਹ ਖੇਲ ਆ। ਜੇ ਦੋ ਟੀਮਾਂ ਹੈਗੀਆਂ ਨੇ ਤਾਂ ਹੀ ਸਵਾਦ ਹੈ ਜੀਵਨ ਦਾ। ਦੁੱਖ ਹੈਗਾ ਤੇ ਤਾਂ ਹੀ ਸੁੱਖ ਦਾ ਕੁਛ ਪਤਾ ਲੱਗੇਗਾ। ਜੇ ਨਿਰਾ ਸੁੱਖ ਹੀ ਸੁੱਖ ਹੈ ਤਾਂ ਫਿਰ ਦੁੱਖ ਵੀ ਸੁੱਖ ਦਾ ਵੀ ਨਹੀਂ ਪਤਾ ਲੱਗਣਾ ਸੁੱਖ ਕਿ ਕੀ ਹੈ। ਤਾਂ ਜੇ ਗੁਰੂ ਸਾਹਿਬ ਨੇ ਕੋਈ ਚੀਜ਼ ਬਣਾਈ ਹੈ ਤਾਂ ਉਹਦਾ ਕੋਈ ਪਰਪਸ ਹੋਏਗਾ, ਹੈ ਨਾ। ਖੁੱਲ੍ਹ ਕੇ ਆਪਾਂ ਬਹੁਤਾ ਵਿਚਾਰੇ ਦੇ ਲੰਬੇ ਲੈਕਚਰ ਕਰ ਸਕਦੇ ਹਾਂ। ਤਾਂ ਜੇ ਗੁਰੂ ਸਾਹਿਬ ਨੇ ਕਿਹਾ ਇਹ ਤੇਰੇ ਅੰਦਰ ਕੋਈ ਕਾਮਨਾ ਹੋਏ ਹੀ ਨਾ ਤਾਂ ਸੰਸਾਰ ਹੀ ਨਹੀਂ ਚੱਲਣਾ। ਜੀ ਬਿਲਕੁਲ। ਕਾਮਨਾ ਹੈ ਤਾਂ ਅਸੀਂ ਜਿੰਦੇ ਹਾਂ ਨਾ। ਸਿਰਫ ਉਹਦਾ ਹੁਣ ਸਾਨੂੰ ਕਾਮਨਾ ਕੀ ਹੈ? ਪਹਿਲਾਂ ਸਾਨੂੰ ਕਾਮਨਾ ਸੀ ਕਾਰਾਂ ਹੋਣ, ਕੋਠੀਆਂ ਹੋਣ, ਉਹ ਸਾਰਾ ਕੁਛ ਮੇਰਾ ਹੋਵੇ। ਹੁਣ ਸਾਨੂੰ ਕੀ ਕਾਮਨਾ ਹੈ? ਗੁਰਸਿੱਖਾਂ ਦੀ ਸੰਗਤ ਮਿਲੇ, ਹੈ ਨਾ। ਬਾਣੀ ਮੋਟਿਵ ਬਦਲ ਗਿਆ, ਮੋਟਿਵ ਬਦਲ ਗਿਆ। ਲੋਭ ਹੈ ਗੁਰਸਿੱਖਾਂ ਦੀ ਸੰਗਤ ਦਾ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਲੋਭ ਹੈ। ਇੱਕ ਲੋਭ ਹੈ ਇਹ ਸੰਸਾਰ ਦੇ ਸਾਰੇ ਜੀਵ। ਤੁਸੀਂ ਤਾਂ ਕਹਿੰਦੇ ਮੈਂ ਤੇ ਕਰਾਂ ਨਹੀਂ। ਅਸੀਂ ਤਾਂ ਮੇਰੀ ਤਾਂ ਅਰਦਾਸ ਹੀ ਅੱਜ ਵੀ ਕੀਤੀ ਸੀ, ਰੋਜ਼ ਹੀ ਕਰਦਾ ਵਾਂ। ਮਹਾਰਾਜ ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਨਹੀਂ ਦਿੱਤੀ ਨਾ ਉਹਨਾਂ 'ਤੇ ਵੀ ਕਿਰਪਾ ਕਰ। ਜਿਨ੍ਹਾਂ ਨੂੰ ਦਿੱਤੀ ਉਹਨਾਂ ਨੂੰ ਰਹਿਤ ਵੈਤ ਬਖਸ਼। ਮੈਂ ਆਪਣੀ ਅਰਦਾਸ ਵਿੱਚ ਸ਼ਾਮਿਲ ਕਰ ਲਿਆ ਵੀ ਮਹਾਰਾਜ ਜਿਨ੍ਹਾਂ ਨੂੰ ਰਹਿਤ ਬਖਸ਼ੀ ਹੈ ਨਾ ਉਹ ਨਾਮ ਜਪਣ, ਜਿਨ੍ਹਾਂ ਨੂੰ ਨਹੀਂ ਬਖਸ਼ੀ ਨਾ ਉਹਨਾਂ ਨੂੰ ਵੀ ਅੰਮ੍ਰਿਤ ਦੀ ਦਾਤ ਦਿਓ, ਉਹ ਵੀ ਗੁਰੂ ਗੁਰੂ